ਕਿਵੇਂ ਬਾਈ, ਕੀ ਹਾਲ ਚਾਲ ਹੈ ਸਾਰਿਆਂ ਦੇ? ਠੀਕ ਠਾਕ ਹੋ? ਕਿੱਦਾਂ ਕੈਮ? ਆਇਓ ਆਇਓ ਆਇਓ, 20,000 25,000 कुछ गल्लां बातां करदियां सी ते कुछ दसणियां सीगियां तुहानू, तो ही काफी टाइम हो गया गल्लबात करी नूं, फ्री सीगे, चलो चार नाल गल्लबात कीती जावे। होर ठीक ठाक हो बई सारे? सौंग बजा दो सौंग, कोई नहीं बजा देंगे सौंग, वीरे सौंग भी बजा देंगे, तुहानू देख के कैम हो जाने। थैंक यू वीरे, थैंक यू। गुलाब सिद्धू दा गाणा, हाँ जी हाँ जी, गुलाब अपना भरा है, गुलाब दा गाणा जी। फोटो के फ्लावर सारे जने सुन लो, मेहनती ने बेचारे, सारे जने सपोर्ट करो, जोड़े जोड़े बंदे कम चंगा कम करते मेहनत करते जन, सारे सपोर्ट करनी बनती है। हाँ जी, अज गल करनी सी कि मैं कोई बड़े कोई सीरीयस गल नहीं सी, गल कुछ ये होंगी भी जिम्मे पहला जमाना की चलता हों कलाकार भी सिंगर आ गए है ना, तो सिंगर पुराने के हथ पहले हथ ला के भी चलो हाँ ठीक है जी, ठीक है, वधिया गल है यार, इज्जत करनी चाहिए है। भी पहला की होंदा सीगा भी कई बार जो कोई नवा कलाकार आउंदा ना उन्हूं विरोध का सामना करना पैंदा, ठीक है। अपने कई बार इंडस्ट्री के इहो जिहे कुछ बंदे होंदे ने जिहड़े कहिंदे नहीं होंदे, झलदे नहीं होंदे किसे नूं, भी उन्होंने की करना, सुनिया ही गल्लां से भी अज तो 15-20 साल पहले एक कलाकार होया सी अमृतसर वाल साइड का, हुण भी उहदी बहुत बहुत जाने के उहदे वधिया गाने ने यार, वधिया बंदा, मैनूं वधिया लगदा बंदा है ना, ते उह जदों उहदा बेचारे दी तरक्की होई होई ना, एक अपने इत्थे कलाकार जिहड़े आपां कहिंदे हुंदे ना भी जिहड़े एसटैबलिश्ड हुंदे ने जिहड़े पुराने कलाकार हुंदे ने, उन्होंने साले ने क्या किया उहदे घर दा ना नंबर देता, जदों उहदी पूरी चढ़ाई हो गई ना उहनूं पता लग गया, उहने तां कुछ नहीं किया किसे ने विचारे नूं, पर जिहड़े आ दो तीन लीड फकीर सीगे उत्थे, लीड फकीर तां इक्को ही है उही सीगा ते की किया ना उहदे घर दा नंबर देता, शुरू तो यह काम करते हैं। घर का नंबर किवें, यानी कि भी जिहड़ा अपने घरदिआं कोले हुंदा उदों उन्हां टाइमां 'च लैंडलाइन होणगे, तो नंबर देता कहना ऐ करो जिन्हें भी अपने फैन ने ग्रुपां 'च पाता, जिन्हें अपने फैन इन्हों साले नूं गालां कढो, इन्हों साले नूं पता लगे भी इह बोलदा किवें, तरक्की किवें कर गया, इह फलाना कर गया। वह बेचारे शरीफ बंदे सी यार, चलो छड्ड गए यार उस चीज़ नूं है ना, भी कोई गल नहीं भी की दिक्कत है। फिर इन्होंने क्या करिया, फिर एक दो बंदे नाल होर इन्हां नाल ही कीता, फिर गाणा कढ देना भी फलाना साडे तां ऐ इस तां ऐ धमका जे आ वो। मैं थोनू एक गल दसदा मेरा भरा, हुण तक तुसीं जिन्ने नाल जो कीता फोन फान मैसेज मूसेज, यही कल यही कुछ कल परसों का ये इधर साढ़े वल करन दी कोशिश कर रहे ने, इंक्वायरी नंबर ते फोन करता, असीं ऐ कर देंगे, असीं वह कर देंगे, ईमेलां करतीआं, असीं ये कर देंगे, फलाना धमका करदा, मेरी गल सुणो ओए, ठीक है ना। पहली गल मेरा सुभा है, मैं जिंदगी दे विच ना करे किसी नूं माड़ा चंगा अजे तक बोलिया ना, मैं बोला तो मैं जिदन बोलदा मैं ठिक ठोक के कहना भी तैनू कह, ठीक है ना, भी आ जिहड़ियां लीरां वालियां गल्लां करनियां ना, बिचां लीरां नूं कहना, बिच थोड़े उस्ताद नूं कहना, ठीक है ना, भी आपदा बंदे वांगू आपदा खूंजे ला के आपदा कम करी चलो, ठीक है ना, ना मैं लेने देने च किसे नाल थोड़े च हैगा ना हैगा, पर जे मैनूं बिचकड़ी सुंगे ना मैं इहो जिहा घोटा चढ़ाऊंगा सारी जिंदगी याद रखूंगे, ठीक है ना। हुण तक तुसीं कुड़ियां ही दवाईयां ने, कुड़ियां दे पेजां ते जा जा कमेंट गालां कढ के आ लीरां फकीरां वाले कम ना जिंदगी दे विच, बंदिआं वाले ना मर्दां वाले कमां च इह आउंदे ने ना ही इह आ हुण, ठीक है ना। हुण तक तुसीं कुड़ियां डराईयां ने, तुहाडा किसे सिरे वाले नाल बाह नहीं पिया, ठीक है ना, कि इंक्वायरी नंबर वाले ते फोन करके सिस्टम करके भी हाँ असीं ऐ कर देंगे, क्या कर दोगे तुसीं, लुक के थोड़ी रहने किसी पासे, ठीक है ना,
ਆਪਦੇ ਪਿੰਡ ਰਹਿੰਦੇ ਆ, ਠੋਕ ਕੇ ਸਾਰੇ ਸਾਰੀ ਦੁਨੀਆਂ ਨੂੰ ਪਤਾ ਕਿੱਥੇ ਰਹਿੰਦੇ ਆ। ਇੱਥੇ ਬੋਲ ਕੇ ਚੰਡੀਗੜ੍ਹ ਲੁੱਕ ਕੇ ਥੋੜ੍ਹੀ ਬੈਠਦਾ ਮੈਂ, ਠੀਕ ਹੈ ਨਾ। ਜੇ ਕਿਸੇ ਨਾਲ ਬਣਦੀ ਵੀ ਨਹੀਂ ਤਾਂ ਨਾਮ ਲੈ ਕੇ ਕਹਿਣਾ ਵੀ ਹਾਂ ਉਹ ਤੈਨੂੰ ਕਿਹਾ, ਠੀਕ ਹੈ ਨਾ। ਜੇ ਤਾਂ ਹਿੰਮਤ ਹੈਗੀ ਪੰਗੇ ਲੈਣ ਦੀ ਤਾਂ ਸੱਦਣ ਮੱਥੇ ਹੋ ਕੇ ਲਿਆ ਕਰੋ ਪੰਗੇ, ਠੀਕ ਹੈ ਨਾ। ਆਹ ਫੋਨਾਂ ਫਾਨਾਂ ਵਾਲਾ ਸਿਸਟਮ ਨਾ, ਮੈਂ ਅੱਜ ਤੱਕ ਕਿਸੇ ਨਾਲ ਇਹੋ ਜਿਹੇ ਲੋਅ ਗ੍ਰੇਡ ਵਾਲੇ ਕੰਮ ਕਦੇ ਕੀਤੇ ਨੇ। ਗਾਲ ਮੈਂ ਤਾਂ ਨਹੀਂ ਕੱਢ ਰਿਹਾ ਕਿਉਂਕਿ ਮੈਂ ਆਪਦੇ ਆਪ 'ਚ ਸੁਧਾਰ ਕੀਤਾ ਵੀ ਚੱਲ ਮੈਂ ਕਿਸੇ ਨੂੰ ਮੋਬੋ ਦਾ ਚੰਗਾ ਨਹੀਂ ਬੋਲਣਾ, ਠੀਕ ਹੈ ਨਾ। ਹੁਣ ਤੱਕ ਤੁਸੀਂ ਬੁੜੀਆਂ ਦਵਾਈਆਂ ਨੇ, ਠੀਕ ਹੈ, ਸ਼ਰੀਫ ਲੋਕ ਦਵਾਏ ਨੇ। ਜਿੰਨਾ ਮੈਨੂੰ ਛੇੜੋਗੇ ਮੈਂ ਤਾਂ ਇਹੋ ਜਿਹਾ ਲਵਾਂ, ਜਿੰਨਾ ਛੇੜੋਗੇ ਮੈਂ ਤੁਹਾਡੀ ਓਨੀ ਵੱਧ ਬੱਦਰੀ ਬਣਾਊਂਗਾ, ਠੀਕ ਹੈ ਨਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਕਈ ਚੀਜ਼ਾਂ ਮੈਂ ਆਪਣੀ ਜ਼ਿੰਦਗੀ 'ਚ ਸੁਧਾਰ ਕੀਤੀ ਵੀ ਚੱਲ ਆਪਾਂ ਕਿਸੇ ਨੂੰ ਰਿਪਲਾਈ ਨਹੀਂ ਕਰਨਾ, ਆਪਾਂ ਕਿਸੇ ਨਾਲ ਲੜਨਾ ਨਹੀਂ। ਵਾਹਿਗੁਰੂ ਨੇ ਟੈਲੈਂਟ ਦਿੱਤਾ, ਠੀਕ ਹੈ ਨਾ, ਆਪਾਂ ਨੂੰ ਕੋਈ ਚੰਗੀ ਚੀਜ਼ ਦਿੱਤੀ ਹੈ ਤਾਂ ਉਹਦਾ ਆਪਾਂ ਚੰਗੀ ਚੀਜ਼ ਲਈ ਇਸਤੇਮਾਲ ਕਰੀਏ, ਕਿਸੇ ਦੀ ਬੇਇੱਜ਼ਤੀ ਕਰਨ ਲੱਗ ਗਏ, ਠੀਕ ਹੈ। ਚੱਲ ਅਸੀਂ ਨਿਆਣਪੁਣੇ ਸਾਰੇ ਗਲਤੀਆਂ ਕਰਦੇ ਨੇ, ਅਸੀਂ ਵੀ ਕੀਤੀਆਂ, ਮੈਂ ਵੀ ਸਿੱਖਿਆ ਉਹ ਚੀਜ਼ਾਂ ਤੋਂ। ਪਰ ਉਸ ਚੀਜ਼ ਦਾ ਤੁਸੀਂ ਕਿਸੇ ਦਾ ਗਲਤ ਫਾਇਦਾ ਨਾ ਚੱਕ, ਠੀਕ ਹੈ ਨਾ। ਨਹੀਂ ਫਿਰ ਬੁੱਢੀ ਉਮਰ ਦਾੜੀ 'ਚ ਫੁੱਲ ਪਾਉਣ ਲੱਗੇ ਮਿੰਟ ਹੀ ਲੱਗਦੇ ਹੁੰਦੇ ਨੇ, ਠੀਕ ਹੈ ਨਾ। ਜੋ ਅਸੀਂ ਘੋਲ ਵੀ ਨਹੀਂ ਕਰਨੀ, ਠੀਕ ਹੈ ਨਾ। ਮੇਰੇ ਸੁਭਾਅ ਦਾ ਤੁਹਾਨੂੰ ਸਾਰਿਆਂ ਨੂੰ ਪਤਾ, ਕੋਈ ਬੰਦਾ ਟਾਈਮ ਪਾਸ ਕਰ ਰਿਹਾ ਟੇਕ ਕੇ ਉਹਨੂੰ ਕਰ ਲੈਣਾ ਦਿਓ, ਠੀਕ ਹੈ ਨਾ। ਹੁਣ ਤੱਕ ਤੁਸੀਂ ਆਹ ਜਿਹੜਾ ਤੁਸੀਂ ਫੋਨ ਆ ਦੋ ਤਿੰਨ ਲੀਰਾਂ ਨੂੰ ਚਿੰਟੂ ਕੈਂਡੀਆਂ ਨੂੰ ਤੇਰੇ ਨੂੰ ਭੁਲੇਖਾ ਹੋਊਗਾ ਵੀ ਕਮੈਂਟਾਂ ਕਰਕੇ ਸਿੱਧੂ ਪੋਸਟ ਡਿਲੀਟ ਕਰਦਾ। ਸਿੱਧੂ ਨੇ ਨਾ ਅੱਜ ਕੀਤੀ ਹੈ ਨਾ ਕੱਲ੍ਹ ਕੀਤੀ ਹੈ, ਠੀਕ ਹੈ ਨਾ। ਪੋਸਟਾਂ ਕੱਲ੍ਹ ਤੁਸੀਂ ਮੈਨੂੰ ਕਹੋਗੇ ਪਿੰਡ ਛੱਡ ਕੇ ਭੱਜ ਆ, ਐਂ ਕੋਈ ਨਹੀਂ। ਤੁਹਾਨੂੰ ਮੈਂ ਐਂ ਕਹਿਣਾ ਵੀ ਟਿਕ ਜਾਓ ਬੰਦੇ ਵਾਂਗੂ ਕੰਮ। ਇਹ ਉਹ ਵਿਚਾਰੇ ਬੁੜੀਆਂ ਹੀ ਸੀਗੀਆਂ, ਠੀਕ ਹੈ। ਉਹ ਕੁੜੀ ਸੀਗੀ, ਸ਼ਰੀਫ ਸੀ ਵਿਚਾਰੀ, ਠੀਕ ਹੈ ਨਾ। ਉਹ ਬੰਦਾ ਸ਼ਰੀਫ ਸੀ ਜਿਹੜਾ ਚੁੱਪ ਕਰ ਗਿਆ, ਮੈਂ ਤੁਹਾਡੀ ਬੁੰਬਲੀ ਬਣਾ ਦੂੰ, ਠੀਕ ਹੈ ਨਾ। ਆਪਦਾ ਕੰਮ ਤੱਕ ਮਤਲਬ ਰੱਖੋ। ਜੇ ਕੋਈ ਤੁਹਾਨੂੰ ਭਰਮ ਭੁਲੇਖਾ ਹੈਗਾ ਪਿੰਡ ਹੀ ਰਹਿਣਾ, ਜਿਹਨੂੰ ਫੋਨ ਜਿਹੜੇ ਫੋਨ ਕਰ ਸਕਦੇ ਨੇ ਉਹ ਵੀ ਮਿਲ ਸਕਦੇ ਨੇ, ਜਦੋਂ ਮਰਜ਼ੀ ਆ ਜਾਇਓ, ਗਿਫਟ ਖੁੱਲ੍ਹਾ ਦੇ ਕੇ ਤੋਰੂੰ, ਠੀਕ ਹੈ ਨਾ। ਆ ਭਰਮ ਭੁਲੇਖੇ ਦੇ ਵਿੱਚ ਵੀ ਜਾਂ ਤੁਸੀਂ ਕਿਤੇ ਕੋਈ ਕਿਸੇ ਨੂੰ ਉਹ ਕਰਦੇ ਹੋ, ਜੂੰਡੇ ਜੇ ਖਿਲਰਨ ਦੇ ਵਿੱਚ ਮਿੰਟ ਨਹੀਂ ਲਾਉਣਾ, ਠੀਕ ਹੈ ਨਾ। ਉਹਦਾ ਬੰਦਿਆਂ ਵਾਂਗੂ ਕੰਮ ਕਰੋ, ਠੀਕ ਹੈ ਨਾ। ਆ ਉਸਤਾਦੀ ਉਸਤੂਦੀ ਵਾਲੇ ਨਾਂ ਅਸੀਂ ਹੈਗੇ ਹਾਂ, ਅਤੇ ਨਾ ਸਾਨੂੰ ਕਿਸੇ ਦੀ ਕੋਈ ਸਲੇ ਦੀ ਝੇਪ ਆ। ਜਿੱਦਣ ਫੁੱਲ ਪਾਉਣੇ ਹੋਏ ਤੈਨੂੰ ਵੀ ਪਾ ਦਿਆਂਗੇ ਵਿੱਚ ਹੀ, ਠੀਕ ਹੈ ਨਾ। ਆਪਦਾ ਕੰਮ ਕਰੋ, ਤੁਸੀਂ ਕਿਹਾ ਕਿਸ ਤੋਂ ਲੈਣਾ ਯਾਰ। ਸਾਰੇ ਆਪੋ ਆਪਣੀ ਕਿਸਮਤ ਲੈ ਕੇ ਆਏ ਨੇ, ਕੋਈ ਘੱਟ ਖਾਂਦਾ ਕੋਈ ਵੱਧ ਖਾਂਦਾ, ਠੀਕ ਹੈ ਨਾ। ਉਹੀ ਕਿਸੇ 'ਤੇ ਜੈਲਸ ਕਰੀ ਜਾਣੀ ਸਾਲੀ, ਸਾਰੀ ਜ਼ਿੰਦਗੀ ਦਾ ਤੁਸੀਂ ਠੇਕਾ ਥੋੜ੍ਹੀ ਲਿਆ ਹੋਇਆ ਵੀ ਤੁਸੀਂ ਉਹੀ ਰਹਿਣਾ। ਤੁਸੀਂ ਆਪਦਾ ਕੰਮ ਕਰੀ ਚੱਲੋ ਯਾਰ, ਅਸੀਂ ਆਪਦਾ ਕੰਮ ਕਰੀ ਜਾਂਦੇ। ਅਸੀਂ ਜੀ ਐਂ ਕਰਕੇ ਕਮੈਂਟ ਕਰਕੇ ਡਿਲੀਟ ਕਰਾਤੀ, ਹੋਰ ਨਾ ਕੁਛ ਡਿਲੀਟ ਕਰਾਤੀ। ਠੀਕ ਹੈ ਨਾ। ਆਪਦਾ ਕੰਮ ਤੱਕ ਮਤਲਬ ਰੱਖੋ। ਕੁੱਤਾ ਜੇ ਰੇੜੀ ਦੇ ਥੱਲੇ ਕਈ ਵਾਰੀ ਹੁੰਦਾ ਨਾ, ਅਸੀਂ ਖੇਤ ਜਾਂਦਾ ਬੰਦਾ ਕੋਈ ਰੇੜੀ ਨਾਲ ਕੁੱਤੇ ਨੂੰ ਬੰਨ ਲੈਂਦੇ ਨੇ, ਕੁੱਤਾ ਮਗਰ ਤੁਰਿਆ ਜਾਂਦਾ, ਕਦੇ ਮੂਹਰੇ ਭੱਜ ਲੈਂਦਾ ਰੇੜੀ ਦੇ, ਅਤੇ ਕੁੱਤੇ ਨੂੰ ਇਹ ਭੁਲੇਖਾ ਆਉਣ ਲੱਗ ਜਾਂਦਾ ਵੀ ਪਤਾ ਨਹੀਂ ਰੇੜੀ ਮੈਂ ਖਿੱਚੀ ਤੁਰਿਆ ਫਿਰਦਾ। ਆਹ ਭਰਮ ਭੁਲੇਖੇ 'ਚ ਬਿਲਕੁਲ ਨਾ ਰਹੇ ਹੋ, ਠੀਕ ਹੈ ਨਾ। ਗੱਡੀ ਖਿੱਚੀ ਰੱਖ ਮੀਟਰ ਬਾਈ, ਖਿੱਚੀ ਆ ਬਾਈ ਯਾਰ। ਪਤਾ ਕੀ ਗੱਲ ਹੈ, ਬੰਦਾ ਤਾਂ ਊਂ ਚੁੱਪ ਹੁੰਦਾ ਵੀ ਯਾਰ ਆਪਾਂ ਸ਼ਰੀਫੀ ਵਾਲੀ ਜ਼ਿੰਦਗੀ ਜਿਉਣੀ ਆ, ਆਪਾਂ ਕਿਸੇ ਤੋਂ ਕੀ ਲਾਉਣਾ ਹੈ, ਕੀ ਕਿਸ ਨਾਲ ਮਾੜਾ ਚੰਗਾ ਕਿਸ ਨੂੰ। ਪਹਿਲੀ ਗੱਲ ਮੇਰਾ ਤਾਂ ਇਹ ਅਸੂਲ ਹੈ ਵੀ ਯਾਰ ਜੋ ਵੀ ਕੋਈ ਆਪ ਤੋਂ ਵੱਡਾ ਤੁਹਾਡੇ ਦਾ ਤੁਹਾਨੂੰ ਉਹਦੀ ਸਾਰੇ ਇੱਜ਼ਤ ਕਰੋ ਯਾਰ, ਠੀਕ ਹੈ ਗੱਲ ਮੁੱਕੀ। ਪਰ ਇਹਨਾਂ ਲੀਰਾਂ ਨੂੰ ਧੌਣ 'ਚ ਕਿਲਾ ਇਹ ਹੋ ਜਾਂਦਾ ਵੀ ਸਾਥੋਂ ਕੋਈ ਡਰਦੇ ਨੇ, ਕਿਉਂਕਿ ਪਹਿਲਾਂ ਲੋਕ ਡਰਾਏ ਨੇ ਨਾ ਫੋਨ ਕਰਕੇ, ਅਸੀਂ ਚੱਕ ਦਿਆਂਗੇ ਜੀ, ਅਸੀਂ ਮਾਰ ਦਿਆਂਗੇ। ਨਾ ਫੋਨਾਂ ਤੋਂ ਅੱਜ ਡਰਿਆ, ਨਾ ਕੱਲ੍ਹ ਨੂੰ ਡਰਿਆ, ਨਾ ਪਰਸੋਂ ਡਰਨਾ, ਠੀਕ ਹੈ ਨਾ। ਆਪ ਤੁਸੀਂ ਮੇਰੇ ਸਾਲੇ ਉਹ ਫੋਨ ਹੀ ਉਹਨੂੰ ਲਾਉਂਦੇ ਹੋ ਜਿਹੜਾ ਵਿਚਾਰਾ ਕੰਮ ਵਾਲਾ ਬੰਦਾ ਹੁੰਦਾ ਇਨਕੁਆਇਰੀ 'ਤੇ, ਅਸੀਂ ਵਿਹਲੇ ਹੁੰਦੇ, ਸਾਨੂੰ ਲਾ ਲਿਆ ਕਰੋ, ਠੀਕ ਹੈ ਨਾ। ਅਸੀਂ ਐਂ ਕਰ ਦਿਆਂਗੇ, ਚੱਕ ਦਿਆਂਗੇ, ਪਟਾ ਪੈਣ ਲੱਗ ਗਿਆ ਨਾ ਕਿਸੇ ਨੇ ਨਹੀਂ ਖੜਨਾ ਇੱਥੇ, ਐਵੇਂ ਮਾਰੀ ਜਾਣਾ ਮੇਰੇ ਫਲਾਨਾ ਧਿਮਕਾ ਫੈਨ, ਨਾ ਫੈਨ ਥੇ ਹੋਣਾ, ਨਾ ਤੂੰ ਥੇ ਹੋਣਾ, ਠੀਕ ਹੈ ਨਾ। ਐਵੇਂ ਦੁੱਕੀਆਂ ਸਾਲੀਆਂ, ਘਰੇ ਕੋਈ ਪੁੱਛਦਾ ਨਹੀਂ ਹੈਗਾ, ਕੋਈ ਭਰਮ ਭੁਲੇਖਾ ਹੋਇਆ ਇੱਥੇ ਹੀ ਹੁੰਦਾ, ਪਿੰਡ ਹੀ ਹੁੰਦਾ, ਜਦੋਂ ਮਰਜ਼ੀ ਆ ਜਾਓ, ਠੀਕ ਹੈ ਨਾ। ਮੈਂ ਤੁਹਾਡੇ ਵਾਂਗੂ ਗਾਣਾ ਕੱਢ ਕੇ ਚੰਡੀਗੜ੍ਹ ਲੋਕ ਕੇ ਨਹੀਂ ਬੈਠਦਾ, ਸ਼ਰੇਆਮ ਸਨੈਪ ਚੈਟ ਪਾ ਕੇ ਨਿਕਲਦੇ ਹਾਂ, ਸ਼ਰੇਆਮ ਸਨੈਪ ਚੈਟ ਪਾ ਕੇ ਵਾਪਸ ਆਉਂਦੇ ਹਾਂ, ਠੀਕ ਹੈ ਨਾ। ਆਹ ਦੁੱਖੀ ਕੰਮ, ਜੇ ਕਿਸੇ ਨੂੰ ਕੋਈ ਭਰਮ ਭੁਲੇਖਾ ਹੋਇਆ ਉਹ ਵੀ ਕੱਢ ਲਿਓ, ਆ ਫੋਨਾਂ 'ਤੇ ਚਾਵਲਾਂ ਨਹੀਂ, ਨਾ ਮੈਂ ਅੱਜ ਮਾਰ ਲਿਆ, ਨਾ ਮੈਂ ਕੱਲ੍ਹ ਮਾਰ ਲਿਆ, ਠੀਕ ਹੈ ਨਾ। ਬਾਕੀ ਆ ਹੁਣ ਤੱਕ ਤੁਸੀਂ ਰਿਹਾ ਵੀ ਗੋਡ ਫਾਦਰ ਮੰਨਣਾ, ਨਾ ਕਿਸੇ ਸਾਲੇ ਨੂੰ ਗੋਡ ਫਾਦਰ ਮੰਨਿਆ, ਸਾਡਾ ਗੋਡ ਫਾਦਰ ਸੱਚੇ ਪਾਤਸ਼ਾਹ ਵਾਹਿਗੁਰੂ ਹੀ ਹੈ, ਠੀਕ ਹੈ ਨਾ। ਜੇ ਕੋਈ ਭਰਮ ਭੁਲੇਖਾ ਹੋਇਆ ਉਹ ਦੱਸ ਦਿਓ, ਉਵੇਂ ਕੱਢਣਾ ਗਾਣਿਆਂ 'ਚ ਕੱਢਣਾ, ਗਾਣਿਆਂ 'ਚ ਕੱਢ ਲਾਂਗੇ, ਊਂ ਕੱਢਣਾ ਊਂ ਕੱਢ ਲਾਂਗੇ, ਠੀਕ ਹੈ ਨਾ। ਚੰਗੀ ਭਲੀ ਜ਼ਿੰਦਗੀ ਰੱਬ ਨੇ ਕਮਾਈ ਦਿੱਤੀ ਹੈ, ਅਤੇ ਕੱਢ ਕੇ ਗਾਣਾ ਬਹਿ ਜਾਂਦਾ ਕਨੇਡਾ 'ਚ, ਲੁੱਕ ਕੇ ਕਦੇ ਇੱਧਰ ਪਾ ਗਿਆ, ਕਦੇ ਉੱਧਰ ਪਾ ਗਿਆ, ਉਂਗਲ ਲਾ ਕੇ ਹੱਥ ਲਾ ਕੇ ਭੱਜ ਲੈਂਦਾ,
ਜਾਂ ਤਾਂ ਖੜੋ ਪਰਾਉਣੇ ਨਾਲ ਜੇ ਪੰਗਾ ਲਿਆ ਫਿਰ ਖੜੋ ਠੀਕ ਹੈ ਨਾ ਗਾਣਾ ਕੱਢਣਾ ਕੱਢੋ ਆ ਜਾਓ ਬਰਾਬਰ ਪਾਓ ਡੇਟ ਕਿਹਨੇ ਪਾਉਣੀ ਹੈ ਇਹ ਆ ਲੀਰਾਂ ਵਾਲੇ ਕੰਮ ਨਾ ਕਰਿਆ ਕਰੋ ਠੀਕ ਹੈ ਨਾ ਅਸੀਂ ਵੀ ਆਪਦਾ ਕੰਮ ਕਰਦੇ ਹਾਂ ਅਸੀਂ ਆਪਦੇ ਮਾਂ ਪਿਓ ਵਾਸਤੇ ਕਰਦੇ ਹਾਂ ਆਪਦੇ ਪਰਿਵਾਰ ਵਾਸਤੇ ਕਰਦੇ ਹਾਂ ਠੀਕ ਹੈ ਨਾ ਪਲ ਧੌਲੇ ਆਏ ਪਏ ਅਕਲ ਹਜੇ ਤੱਕ ਨਹੀਂ ਆਈ ਹੈਗੀ ਠੀਕ ਹੈ ਨਾ ਆਪਦਾ ਧਿਆਨ ਆਪਦਾ ਆਪਦੇ ਕੰਮ ਤੱਕ ਮਤਲਬ ਰੱਖ ਜੁੱਤੀਆਂ ਪੈਣ ਲੱਗੀਆਂ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਜਦੋਂ ਇੱਕੋ ਜਿਹੇ ਹੋ ਗਏ ਕਾਲਰ ਜਦੋਂ ਕਾਲਰ ਨੂੰ ਹੱਥ ਪਾ ਲਿਆ ਫਿਰ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਜਿੰਨੀ ਕਿ ਇੱਜ਼ਤ ਜੇ ਇੱਜ਼ਤ ਕਰਵਾਉਣੀ ਆ ਤਾਂ ਇੱਜ਼ਤ ਕਰਵਾ ਲਓ ਨਹੀਂ ਕਰਵਾਉਣੀ ਫਿਰ ਜੁੱਤੀਆਂ ਖਾਏਗਾ ਫਿਰ ਉਹਦਾ ਕੋਈ ਦਮ ਨਹੀਂ ਠੀਕ ਹੈ ਨਾ ਨਾ ਮੈਨੂੰ ਆ ਤੁਹਾਡੀਆਂ ਭੇਡਾਂ ਦਾ ਕੋਈ ਡਰ ਹੈ ਕਰੋ ਕਮੈਂਟ ਕਿਹੜਾ ਕਰਦਾ ਮੇਰਾ ਸਾਲਾ ਆ ਜਾਓ ਜਿਹਨੇ ਕਰਨਾ ਕਰੋ ਕਮੈਂਟ ਠੀਕ ਹੈ ਨਾ ਕੋਈ ਟੈਲੈਂਟ ਦਿੱਤਾ ਵਾਹਿਗੁਰੂ ਨੇ ਕੋਈ ਚਾਰ ਬੰਦੇ ਜੇ ਤੁਹਾਨੂੰ ਸੁਣਨ ਵਾਲੇ ਦਿੱਤੇ ਹੋਏ ਨੇ ਮੈਨੂੰ ਕੀ ਪਤਾ ਨਹੀਂ ਤੁਸੀਂ ਕੀ ਕਰਦੇ ਹੋ ਕਿੰਨੇ ਕੁ ਤੇਰੇ ਫੈਨ ਨੇ ਕਿੰਨੇ ਕੁ ਕੁਛ ਹੋਰ ਨੇ ਸਾਲੇ ਉਹ ਗਰੁੱਪ ਬਣਾਈ ਬੈਠੇ ਹੋ ਦੋ ਦੋ ਆਹ ਨੰਬਰ ਪਾ ਇਹਨੂੰ ਕਰ ਦਿਓ ਫਿਰ ਨੰਬਰ ਤੋਂ ਕਿਆ ਹੋ ਜਾਊਗਾ ਠੀਕ ਹੈ ਬੋਲਣ ਚੱਲਣ ਵਾਲਾ ਐਂ ਕੁਛ ਨਹੀਂ ਹੁੰਦਾ ਹੁੰਦਾ ਬੰਦਿਆਂ ਵਾਂਗੂ ਜਿਹੜਾ ਟੈਲੈਂਟ ਦਿੱਤਾ ਕਲਾਕਾਰ ਹੈ ਕਲਾਕਾਰ ਬਣ ਕੇ ਰਹੋ ਬਦਮਾਸ਼ ਤਾਂ ਇੱਥੇ ਬਦਮਾਸ਼ ਵੀ ਨਹੀਂ ਕਰਦੇ ਬਦਮਾਸ਼ੀ ਤਾਂ ਠੀਕ ਹੈ ਨਾ ਲੀਰਾਂ ਵਾਲੇ ਕੰਮ ਕਰੇ ਉਹਨੂੰ ਫੋਨ ਕਰਤਾ ਕਰੇ ਉਹਨੂੰ ਫੋਨ ਕਰਤਾ ਫੋਨ ਆਏ ਤਾਂ ਹੁਣ ਤੱਕ ਸਾਨੂੰ ਪਿੰਡੋਂ ਭਜਾ ਦਿੰਦੇ ਲੋਕ ਤੁਹਾਡੇ ਵਾਂਗੂ ਅਸੀਂ ਫੋਨਾਂ 'ਤੇ ਉਹ ਕਰਨ ਲੱਗ ਗਏ ਜੇ ਕਿਸੇ ਨੂੰ ਭਰਮ ਭੁਲੇਖਾ ਹੈਗਾ ਹੁਣ ਆ ਜਾਓ ਠੀਕ ਹੈ ਨਾ ਅਸੀਂ ਪਿੰਡ ਹੀ ਰਹਿੰਦੇ ਹਾਂ ਕੋਈ ਘਰ ਬਦਲ ਕੇ ਨਹੀਂ ਰਹਿੰਦੇ ਕੋਈ ਕਿਤੇ ਕੁਛ ਹੋਰ ਨਹੀਂ ਰਹਿੰਦੇ ਆਪਦੇ ਘਰ ਰਹਿੰਦੇ ਹਾਂ ਠੋਕ ਕੇ ਰਹਿੰਦੇ ਸਨੈਪਚੈਟ ਪਾ ਕੇ ਜਾਂਦੇ ਨਿਕਲਦੇ ਹਾਂ ਠੀਕ ਹੈ ਨਾ ਸਾਡੇ ਵਾਲੇ ਤਾਂ ਜੀ ਐਂ ਕਰਦਾ ਸਾਡੇ ਵਾਲਾ ਤਾਂ ਪੁਰਾਣਾ ਜੀ ਅਸੀਂ ਫਿਰ ਪੈਨਸ਼ਨ ਲਵਾਉਣੀ ਹੈ ਪੁਰਾਣਾ ਤਾਂ ਹੋਊਗਾ ਆਪਦੇ ਘਰ ਉਹ ਆਪਦਾ ਕੰਮ ਕਰ ਠੀਕ ਹੈ ਨਾ ਅਸੀਂ ਆਪਦਾ ਕੰਮ ਕਰ ਜਾਣਾ ਤੁਸੀਂ ਆਪਦਾ ਕੰਮ ਕਰ ਜਾਂਦੇ ਹੋ ਜੇ ਖੁਰਕ ਹੈ ਕਿ ਕੋਈ ਊਂ ਦੇਖ ਲਓ ਠੀਕ ਹੈ ਨਾ ਐਵੇਂ ਸਾਲੇ ਲੀਰਾਂ ਫਕੀਰਾਂ ਵਾਲੇ ਕੰਮ ਕਰੀ ਜਾਣੇ ਕਿਸੇ ਨੂੰ ਫੋਨ ਲਾ ਤਾ ਸੀ ਉਹ ਕਰ ਦੇਂਗੇ ਕਿਆ ਕਰਤਾ ਹੁਣ ਤੱਕ ਕਿਹਦੇ ਗੋਲੀ ਮਾਰਤੀ ਤੁਸੀਂ ਆਪਦੇ ਘੈਂਟ ਹੋ ਆਪਦੇ ਘਰੇ ਰਹੋ ਅਸੀਂ ਕਿਹੜਾ ਹਰੇਕ ਮਾਂ ਦਾ ਪੁੱਤ ਜਿਹੜਾ ਇੱਥੇ ਜੰਮਿਆ ਉਹ ਘੈਂਟ ਹੀ ਹੈ ਸਾਰੇ ਠੀਕ ਹੈ ਨਾ ਕਿਸੇ ਨੂੰ ਊਂ ਹੀ ਤੁੰਨੀ ਜਾਣਾ ਤੁਸੀਂ ਯਾਰ ਵੀ ਊਂ ਹੀ ਅਸੀਂ ਤਾਂ ਹੀ ਫਲਾਨਾ ਇਹੋ ਜਿਹੇ ਲੀਰਾਂ ਤੇਰੇ ਚੇਲੇ ਨੇ ਠੀਕ ਹੈ ਅੱਜ ਤੱਕ 3 ਸਾਲ ਦਾ ਕਰੀਅਰ ਹੈ ਆਪਾਂ ਕਦੇ ਜ਼ਿੰਦਗੀ ਦੇ ਵਿੱਚ ਨਾ ਕਰੇ ਕਿਸੇ ਨੂੰ ਫੈਨ ਫੀਲਿੰਗ ਜਾਂ ਕੋਈ ਮੇਰੇ ਫੈਨ ਆਪਾਂ ਤਾਂ ਮੇਰੇ ਤਾਂ ਭਰਾ ਨੇ ਨਾ ਆਪਾਂ ਕਦੇ ਕਿਸੇ 'ਤੇ ਫੀਲਿੰਗ ਲਈ ਹੈ ਪਰ ਸਾਲਾ ਜੇ ਕੋਈ ਲੈਂਦਾ ਉਹਦੀ ਜੁੱਤੀਆਂ ਲਾ ਕੇ ਲਾਈ ਵੀ ਹੈ ਠੀਕ ਹੈ ਨਾ ਬੰਦਿਆਂ ਵਾਂਗੂ ਆਪਦਾ ਟੈਲੈਂਟ ਆ ਉਹਦਾ ਕੰਮ ਕਰ ਠੀਕ ਹੈ ਨਾ ਪੰਗੇ ਲੈਣ ਦੀ ਲੋੜ ਨਹੀਂ ਠੀਕ ਹੈ ਜੇ ਲੈਣਾ ਫਿਰ ਦੱਸ ਕੇ ਲਈ ਆਪ ਬੋਲ ਕੇ ਲਈ ਫਿਰ ਤੈਨੂੰ ਝਾਟਾ ਕਲਾਰਾਂਗੇ ਤੈਨੂੰ ਦੱਸਾਂਗੇ ਵੀ ਹਾਂ ਪੰਗਾ ਕਿਵੇਂ ਲਈਦਾ ਹੁੰਦਾ ਠੀਕ ਹੈ ਨਾ ਆਹ ਫੋਨ ਕਰਾਉਣੇ ਕਿਸੇ ਦੇ ਘਰ ਕਿਸੇ ਦੇ ਪਰਸਨਲ ਨੰਬਰਾਂ 'ਤੇ ਫੋਨ ਕਰਵਾਉਣੇ ਇਹ ਦੱਲਿਆਂ ਵਾਲਾ ਕੰਮ ਹੁੰਦਾ ਠੀਕ ਹੈ ਮੈਂ ਵੀ ਕਹਿ ਸਕਦਾ ਤੇਰੇ ਵਰਗੇ ਦਾ ਨੰਬਰ ਪਾ ਕੇ ਕਹਿ ਰਿਹਾ ਵੀ ਹਾਂ ਉਹ ਇਹਨੂੰ ਫੋਨ ਕਰੋ ਇਹ ਤਾਂ ਦੱਲੇ ਹੁੰਦੇ ਨੇ ਠੀਕ ਹੈ ਹੁਣ ਤੱਕ ਤੂੰ ਇਹੀ ਕੰਮ ਹੀ ਕੀਤਾ ਮੇਰੀ ਜ਼ਿੰਦਗੀ ਦੇ ਵਿੱਚ ਫਿਤਰਤ ਨਹੀਂ ਰਹੀ ਵੀ ਕਦੇ ਕਿਸੇ ਦੀ ਰਿਸਪੈਕਟ ਇਸ਼ੂ 'ਤੇ ਜਾ ਕੇ ਕਿਸੇ ਨੂੰ ਤੁਸੀਂ ਕਿਸੇ ਦੀ ਪਰਸਨਲ ਲਾਈਫ 'ਤੇ ਜਾ ਕੇ ਡਿਸਟਰਬ ਕਰੋ ਜਾ ਕੇ ਤੁਸੀਂ ਕਿਸੇ ਨੂੰ ਫੋਨ ਕਰੋ ਹੈ ਨਾ ਪਰ ਮੈਂ ਤੈਨੂੰ ਇਹ ਵੀ ਗੱਲ ਕਹਿਣਾ ਵੀ ਇਹ ਖੜੱਪਾ ਸੱਪ ਹੈ ਜਿੰਨਾ ਇਹਨੂੰ ਛੇੜੇਂਗੇ ਉਨਾ ਉੱਠੂ ਠੀਕ ਹੈ ਨਾ ਆਪਦਾ ਕੰਮ ਤੱਕ ਮਤਲਬ ਰੱਖ ਠੀਕ ਹੈ ਨਾ ਆ ਫੈਨ ਫੂਨ ਪੇਜ ਸਾਡੇ ਵੀ ਬਹੁਤ ਨੇ ਪਰ ਅਸੀਂ ਕਦੇ ਆਹ ਲੰਡੂ ਹਰਕਤਾਂ ਲੀਰਾਂ ਵਾਲੀਆਂ ਹਰਕਤਾਂ ਨਹੀਂ ਕੀਤੀਆਂ ਹੈਗੀਆਂ ਹਮੇਸ਼ਾ ਇੱਕ ਮੈਨਰ ਦੇ ਵਿੱਚ ਜ਼ਿੰਦਗੀ ਜਿਉਣੀਆਂ ਅਤੇ ਜਿਉਂ ਰਹੇ ਹਾਂ ਪਰ ਜੇ ਪੰਗੇ ਲਉਂਗੇ ਠੀਕ ਹੈ ਨਾ ਘਬਰਾਹਟ ਮੈਨੂੰ ਕਿਸ ਦੀ ਕੋਈ ਨਹੀਂ ਕਿਸੇ ਸਾਲੇ ਦੇ ਕਿਸੇ ਦੇ ਪਿਓ ਦੀ ਘਬਰਾਹਟ ਨਹੀਂ ਹੈਗੀ ਮੈਨੂੰ ਤੈਨੂੰ ਕੋਈ ਵਹਿਮ ਭਰਮ ਰਿਹਾ ਹੈਗਾ ਵੀ 25 ਸਾਲਾਂ ਦਾ ਤੂੰ ਕੱਢ ਲਈ ਕੋਈ ਹੋਰ ਕਿਸੇ ਨੇ ਕੱਢਣਾ ਹੋਇਆ ਉਹ ਕੱਢ ਲਿਓ ਠੀਕ ਹੈ ਆਪਦੀ ਵਾਹਿਗੁਰੂ ਤੋਂ ਰੋਟੀ ਲਿਖਾ ਕੇ ਲਿਆਏ ਅਤੇ ਵਾਹਿਗੁਰੂ ਨੇ ਜਿਹੜੀ ਦਿੱਤੀ ਉਹਨੀ ਖਾ ਕੇ ਮਰਾਂਗੇ ਠੀਕ ਹੈ ਨਾ ਭਲੇ ਕਤਰੇ ਇੱਕ ਥਾਂ 'ਤੇ ਕੱਢਿਆ ਸੀ ਅੱਗੇ ਵੀ ਕੱਢਾਂਗੇ ਜਿੱਥੇ ਉਹ ਕੱਢਣਾ ਹੋਇਆ ਉਹ ਦੱਸ ਦਿਓ ਠੀਕ ਹੈ ਨਾ ਬਾਕੀ ਮੇਰੇ ਭਰਾ ਸਾਰੇ ਜਿੰਨੇ ਵੀ ਤੁਸੀਂ ਹੈਗੇ ਹੋ ਜਿਉਂਦੇ ਵੱਸਦੇ ਰਹੋ ਮੇਰਾ ਵੀਰ ਮੈਂ ਆਹੀ ਗੱਲ ਕਹਿਣੀ ਸੀ ਮੈਂ ਯਾਰ ਕਿਸੇ ਬਾਰੇ ਛੇਤੀ ਛੇਤੀ ਬੋਲਦਾ ਨਹੀਂ ਹੁੰਦਾ ਵੀ ਚੱਲ ਕਿਆ ਇਹ ਲੈਣਾ ਆਪਾਂ ਕਿਸੇ ਬਾਰੇ ਕਿਉਂ ਮਾੜਾ ਚੰਗਾ ਬੋਲਣਾ ਪਰ ਇਹ ਲੀਰਾਂ ਨੂੰ ਇਹ ਹੋ ਜਾਂਦਾ ਵੀ ਗੌਰ ਸਭ ਤੋਂ ਡਰਦੇ ਨੇ ਜਾਂ ਕੁਛ ਹੋਰ ਅਤੇ ਆਹ ਲੰਡੂ ਕੰਮਾਂ 'ਚ ਕੋਈ ਨਹੀਂ ਆਪਦਾ ਤੁਸੀਂ ਜੇ ਤੁਹਾਡੇ ਕੋਲ ਰੱਬ ਨੇ ਫੋਨ ਦਿੱਤੇ ਆਪਦਾ ਚੰਗੇ ਕੰਮ ਕਰੋ ਠੀਕ ਹੈ ਦੜਬੇ ਸਾਲਿਓ ਤੁਹਾਨੂੰ ਕਿਹੜਾ ਪਤਾ ਨਹੀਂ ਸੀ ਕੀ ਹੋਇਆ ਉਦੋਂ ਵੀ ਕੋਈ ਰੌਲਾ ਨਹੀਂ ਦੜਬਾ ਕਿਹੜਾ ਇੱਕ ਵਾਰੀ ਆਇਆ ਬਥੇਰੇ ਵਾਰੀ ਆਉਣਾ ਦੜਬਾ ਦੜਬੇ ਵਾਲਾ ਵੀ ਦੇਖ ਲਾਂਗੇ ਸ਼ੱਕ ਕੱਢਣਾ ਦੁਬਾਰੇ ਕੱਢਣਾ ਉਹ ਵੀ ਕੱਢ ਲਓ ਵੀਡੀਓ ਜੀ ਪਾਉਣ ਲੱਗਤੇ ਸੀ ਨਾ 10 ਮਿੰਟ 2 ਦਿਨਾਂ 'ਚ ਹੀ ਹੁਣ ਤਾਂ ਕਿਸੇ ਇਸ਼ੂ ਦੀ ਵੀਡੀਓ ਨਹੀਂ ਪਾਉਂਦੇ ਸਾਲੇ ਹੋਏ ਦੜਬੇ ਦੇ ਦੜਬੇ ਬੜਾ ਤੁਸੀਂ ਤੁਹਾਨੂੰ ਯਾਰ ਗਾਲ ਕਢਾਉਂਦੇ ਹੋ ਮੈਥੋਂ ਨਿਕਲ ਜੂਗੀ ਫਿਰ ਤੁਸੀਂ ਤਾਂ ਟਾਂ ਜੇ ਝਾਕੀ ਜਾਓਗੇ
ਦੜਬੇ ਕੀ ਹੋ ਗਿਆ ਸੀ, ਦੜਬੇ ਕੀ ਹੋ ਗਿਆ ਸੀ, ਦੜਬੇ ਤੁਹਾਨੂੰ ਪਤਾ ਨਹੀਂ ਵੀ ਕੀ ਹੋਇਆ ਸੀ। ਕੰਜਰ ਦੇ ਬੱਸਾਂ ਦੇ ਚਲਾਉਣ ਤਾਂ ਕੱਟਣ ਦਾ ਤੀ ਤੁਸੀਂ, ਦੜਬੇ ਕਮੇਟੀ ਵਾਲਿਆਂ ਤੋਂ ਬੱਚਿਓ ਵੀ ਕੀ ਹੋਇਆ ਸੀ, ਮੈਥੋਂ ਕਿਆ ਪੁੱਛਦੇ ਜਿੱਥੇ ਹੱਥ ਜੇ ਬੰਨੀ ਖੜੇ ਸੀ। ਦੜਬੇ ਜਿਹੜੇ ਗਏ ਸੀ, ਦੜਬੇ ਵਾਲਿਆਂ ਨੂੰ ਸਾਰੇ ਸਾਰੇ ਦੜਬੇ ਨੂੰ ਪਤਾ ਸੀ ਕੀ ਹੋਇਆ ਕੀ ਨਹੀਂ ਹੋਇਆ। ਇਸ ਤਾਂ ਯਾਰ ਕਿਸੇ ਨਾਲ ਮੁਕਾਬਲਾ ਹੈ ਹੀ ਨਹੀਂ ਸੀ ਮੇਰਾ ਤਾਂ, ਠੀਕ ਹੈ ਨਾ। ਤੁਸੀਂ ਨਾਲ ਜਦੋਂ ਪ੍ਰਾਹੁਣੇ ਦੇ ਆ ਕੇ ਖਹਿੰਦੇ ਹੋ, ਫਿਰ ਉਹਨੇ ਝਾਟੀ ਵਾਲਾ ਦੁੱਧਾ ਚੰਗਾਊਗਾ ਹੀ ਤੁਹਾਨੂੰ ਫਿਰ, ਠੀਕ ਹੈ ਨਾ। ਕੋਈ ਭੁਲੇਖਾ ਨਹੀਂ ਵੀਰੇ, ਕੋਈ ਨਹੀਂ, ਸ਼ੋਅ ਖੁੱਲ੍ਹ ਜਾਣਗੇ, ਦੁਬਾਰੇ ਖੁੱਲ੍ਹ ਜਾਣਗੇ। ਮੇਰਾ ਤਾਂ ਸਾਡਾ ਤਾਂ ਰੌਲਾ ਹੈ ਹੀ ਨਹੀਂ ਵੀ ਅਸੀਂ ਘੈਂਟ, ਘੈਂਟ ਦਾ ਜਿਹੜਾ ਕਹਿੰਦਾ ਉਹਦਾ ਹੀ ਉਹਦਾ ਰੌਲਾ ਹੈ, ਆਹ ਤੁਹਾਡੀਆਂ ਵਰਗੀਆਂ ਲੀਰਾਂ ਦਾ ਰੌਲਾ, ਠੀਕ ਹੈ ਨਾ। ਕੋਈ ਦਿੜਬਾ ਦਿੜਬਾ ਕਿਹੜਾ ਅੱਜ ਹੀ ਮੁੱਕ ਗਿਆ, ਕੋਈ ਨਹੀਂ ਹੁਣ ਅਜੇ ਕਿਹੜਾ ਸ਼ੋਅ ਨਹੀਂ ਹੋਣੇ ਅੱਗੇ, ਤਾਂ ਭੁਲੇਖੇ ਕੱਢਣ ਵਾਸਤੇ ਬੈਠੇ, ਜਿੰਨਾ ਚਿਰ ਜਿਉਂਦੇ ਹਾਂ ਭੁਲੇਖੇ ਕੱਢਾਂਗੇ, ਹੋਰ ਕਿਤੇ ਕੱਢਣਾ ਹੋਇਆ ਉਹ ਦੱਸ ਦਿਓ। ਇਹ ਤਾਂ ਜਿੱਥੇ ਕਹੋਗੇ ਟੱਕਰੂੰਗਾ, ਮੂਹਰੇ ਟੱਕਰੂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਤੁਹਾਡੇ ਵਾਲੇ ਵਾਂਗੂ ਮੈਂ ਮੋਢੇ ਧਰ ਕੇ ਨਹੀਂ ਚਲਾਉਂਦਾ ਵੀ ਹਾਂ ਉਹ ਫਲਾਨਾ ਆ ਗਿਆ, ਉਹਦੇ ਮੋਢੇ ਧਰ ਕੇ ਬੋਲ ਪਿਆ, ਇਹਦੇ ਧਰ ਕੇ ਬੋਲ ਪਿਆ। ਮੈਂ ਤਾਂ ਸਿੱਧਾ ਹਾਂ, ਉਸਤਾਦ ਹੈਂਡ ਫਰੀ, ਸਿੱਧਮ ਸਿੱਧਾ, ਠੀਕ ਹੈ ਨਾ। ਉਦਣ ਵੀ ਆਪਦੇ ਹਿੱਕ ਦੇ ਜ਼ੋਰ 'ਤੇ ਬਥੇਰੇ ਪਰਚੇ ਕਰਾਏ ਸੀ, ਸ਼ੋਅ 'ਤੇ ਨਾ ਪਹੁੰਚ ਸਕੇ, ਠੀਕ ਹੈ ਨਾ। ਇੱਕ ਨਹੀਂ ਕਰਵਾਇਆ, ਦੋ ਨਹੀਂ ਕਰਵਾਇਆ, ਚਾਰ ਪਰਚੇ ਕਰਵਾਏ ਕਹਿ ਕੇ ਵੀ ਸ਼ੋਅ 'ਤੇ ਨਾ ਆਜੇ, ਸ਼ੋਅ 'ਤੇ ਨਾ ਆਜੇ, ਸ਼ੋਅ 'ਤੇ ਫਿਰ ਵੀ ਗਿਆ। ਕਿਆ ਕਰ ਲਿਆ ਮੇਰਾ ਤੁਸੀਂ, ਅਸੈਪਟ ਕਰਨੀਆਂ ਚੀਜ਼ਾਂ ਸਿੱਖੋ। ਕਲਾਕਾਰ ਸਾਡੇ ਤੋਂ ਪਹਿਲਾਂ ਹੀ ਬਥੇਰੇ ਵੱਡੇ, ਅਸੀਂ ਵੀ ਸਾਰਿਆਂ ਦੀ ਇੱਜ਼ਤ ਕਰਦੇ ਹਾਂ, ਠੀਕ ਹੈ। ਐਵੇਂ ਕਿਸੇ ਨੂੰ ਫੜ ਕੇ ਧੱਕੇ ਨਾਲ ਸ਼ਰੀਕ ਨਾ ਬਣਾਓ, ਜੇ ਉਹ ਸ਼ਰੀਕ ਬਣ ਗਿਆ ਨਾ ਢੇਰੀਆਂ ਲਿਆ ਦਿਓ। ਮੈਂ ਜ਼ਿਆਦਾਤਰ ਇਹਨਾਂ ਚੀਜ਼ਾਂ ਦੇ ਵਿੱਚ ਪੈਂਦਾ ਨਹੀਂ ਹੈਗਾ ਵੀ ਜਾਂ ਕੋਈ ਕਿਸੇ ਨੂੰ ਕੁਛ ਕੀ ਕਹਿਣਾ ਵੀ ਉਸਤਾਦ ਚੇਲੇ ਚੱਲ ਕਿਆ ਹੋ ਗਿਆ। ਮੈਂ ਕਿਹਾ ਤਾਂ ਕਿਹਾ ਸੀ, ਇੱਕ ਠੋਕ ਕੇ ਕਿਹਾ ਕਿ ਦੱਬ ਕੇ ਕਿਹਾ, ਪੋਸਟ ਜਿਹੜੀ ਪਾਈ ਹੈ ਤਾਂ ਪਾਈ ਹੈ ਨਾ, ਅੱਜ ਤੱਕ ਕਿਸੇ ਸਾਲੇ ਦੇ ਕਿਸੇ 'ਤੇ ਡਿਲੀਟ ਕੀਤੀ ਹੈ ਅਤੇ ਨਾ ਕਿਸੇ ਦੇ ਕਿਸੇ 'ਤੇ ਕਰੀਏ, ਠੀਕ ਹੈ ਨਾ। ਆਹ ਬਾਕੀ ਜਿਹੜਾ ਤੁਹਾਨੂੰ ਫੋਨ ਫਾਨ ਵਾਲਾ ਭੁਲੇਖਾ ਟੱਕਰ ਲਿਓ, ਕਦੇ ਜਦੋਂ ਮਰਜ਼ੀ ਆ ਜਾਓ, ਇੱਥੇ ਪਿੰਡ ਹੀ ਹੁੰਦੇ ਹਾਂ, ਠੀਕ ਹੈ ਨਾ। ਫੋਨ ਫਾਨ 'ਤੇ ਤੁਸੀਂ ਹਜੇ ਤੱਕ ਬੁੜੀਆਂ ਹੀ ਡਰਾਈਆਂ, ਉਹ ਵਿਚਾਰੀ ਮਾਤੜ ਕੁੜੀ ਡਰਾਈ ਹੈ ਜਿਹੜੀ ਸ਼ਰੀਫ ਸੀ ਆਪਦਾ ਕੰਮ ਕਰਨ ਨੂੰ, ਠੀਕ ਹੈ ਨਾ। ਇਹਦਾ ਫੁੱਫੜ ਹੈ, ਠੀਕ ਹੈ ਨਾ। ਇਹੋ ਜਿਹਾ ਕਲੋਜ਼ ਕਰ ਫੇਰੂੰਗਾ, ਸਾਰੀ ਜ਼ਿੰਦਗੀ ਯਾਦ ਰੱਖੋਗੇ, ਠੀਕ ਹੈ ਨਾ। ਬਾਕੀ ਤੁਹਾਨੂੰ ਬਾਹਲੀਆਂ ਗੱਲਾਂ ਦੇ ਵਿੱਚ ਮੈਂ ਪੈਂਦਾ ਨਹੀਂ। ਬਾਕੀ ਸਾਰਿਆਂ ਨੂੰ ਇੱਕੋ ਹੀ ਮੈਸੇਜ ਹੈ ਮੇਰਾ ਵੀ ਜੋ ਵੀ ਚੱਲ ਮੇਰੇ ਵੀ ਚਾਹੁਣ ਵਾਲੇ ਨੇ ਵੀਰ ਭਰਾ ਨੇ, ਠੀਕ ਹੈ ਨਾ, ਕੋਈ ਨੈਗੇਟਿਵਿਟੀ ਨਾ ਕ੍ਰੀਏਟ ਕਰਿਆ ਕਰੋ ਯਾਰ। ਜਿਨ੍ਹਾਂ ਨੂੰ ਭੁਲੇਖਾ ਹੈਗਾ ਇੱਥੇ ਬੈਠਾ, ਠੀਕ ਹੈ ਨਾ, ਜਦੋਂ ਮਰਜ਼ੀ ਕੱਢ ਲਿਓ, ਠੀਕ ਹੈ। ਤੁਹਾਡੇ ਵਾਲਿਆਂ ਵਾਂਗੂ ਅਸੀਂ ਮੋਢੇ ਧਰ ਕੇ ਤਾਂ ਚਲਾਈ ਨਹੀਂ ਅੱਜ ਤੱਕ ਕਦੇ ਕਿਸੇ ਆਪਦੇ ਜਿਹਨੂੰ, ਜੇ ਕਿਸੇ ਨਾਲ ਕੋਈ ਪ੍ਰੋਬਲਮ ਵੀ ਰਹੀ ਆਪਦਾ ਹਿੱਕ ਠੋਕ ਕੇ ਕਿਹਾ ਵੀ ਸਾਲਿਆ ਤੇਰੇ ਨਾਲ ਪ੍ਰੋਬਲਮ ਆ, ਠੀਕ ਹੈ। ਅੱਜ ਵੀ ਕਹਿੰਦੇ ਹਾਂ, ਕੱਲ੍ਹ ਨੂੰ ਵੀ ਕਹਾਂਗੇ, ਠੀਕ ਹੈ ਨਾ। ਕੱਲ੍ਹ ਤੁਹਾਡੇ ਤੋਂ ਦਵੇ ਸੀ ਨਾ ਅੱਜ ਦਵੇ, ਉਹ ਤਾਂ ਦਬਣ ਦਬਾਉਣ ਵਾਲੀ ਗੱਲ ਤਾਂ ਤੁਹਾਨੂੰ ਮੈਂ ਕਹਿਣ ਦੀ ਲੋੜ ਨਹੀਂ, ਪਰ ਮੈਂ ਤੁਹਾਨੂੰ ਇਹ ਕਹਿਣਾ ਆਹ ਲੀਰਾਂ ਨੂੰ ਜਿਹੜੀਆਂ ਦੋ ਤਿੰਨ ਹੈਗੀਆਂ ਨੇ ਅੱਗੇ, ਮੈਂ ਕੱਲ੍ਹ ਪਰਸੋਂ ਦੇਖਿਆ ਵਾਂ ਕਿ ਬਾਈ ਤੂੰ ਪੋਸਟ ਡਿਲੀਟ ਕਰਤੀ ਸਾਡੇ ਕਮੈਂਟਾਂ ਕਰਕੇ, ਵੀ ਸਾਲੇ ਉਹ ਜਦੋਂ ਮੈਂ ਕੋਈ ਵੀ ਗਾਣਾ ਪਾਉਣਾ ਮੈਂ ਪੋਸਟ ਡਿਲੀਟ ਕਰ ਦਿੰਦਾ ਹੁੰਦਾ, ਨਾਲ ਦੀ ਨਾਲ ਹੀ ਕਰ ਦਿੰਦਾ ਹੁੰਦਾ, ਕਿਉਂਕਿ ਹਜ਼ਾਰ ਗਾਣਾ ਆਉਣਾ, ਹਜ਼ਾਰ ਗਾਣੇ ਦੇ ਪੋਸਟਰ ਪਏ ਹੋਣਗੇ। ਉਹੀ ਗੱਲ ਹੈ ਨਾ ਵੀ ਕੁੱਤਾ ਰੇੜੀ ਨਾਲ ਤੁਰਿਆ ਜਾਂਦਾ, ਕੁੱਤੇ ਨੂੰ ਇਹ ਹੋ ਗਿਆ ਵੀ ਰੇੜੀ ਮੈਂ ਹੀ ਖਿੱਚੀ ਜਾਂਦਾ, ਉਹ ਇਹ ਨਹੀਂ ਪਤਾ ਹੁੰਦਾ ਵੀ ਰੇੜੀ ਤੈਨੂੰ ਖਿੱਚੀ ਜਾਂਦੀ ਹੈ। ਟਾਈਮ ਪਾਸ ਕਰ ਲਓ, ਇੱਥੇ ਹਰੇਕ ਬੜੇ ਬੜੇ ਬੰਦੇ ਆਏ ਨੇ, ਮਾਈਕਲ ਜੈਕਸਨ ਵਰਗੇ ਆ ਕੇ ਤੁਰ ਗਏ, ਠੀਕ ਹੈ। ਹਾਂ ਜੇ ਕੋਈ ਤੁਹਾਨੂੰ ਖੁਰਕਿਆ ਫਿਰ ਪਰਾਹੁਣੇ ਨਾਲ ਸਿੱਧਾ ਟੱਕਰੋ, ਐਵੇਂ ਕਿਸੇ ਦੇ ਮੋਢੇ ਧਰ ਕੇ ਕਦੇ ਉਹਨੂੰ ਕਹਿਤਾ ਜੀ ਮੈਂ ਫਲਾਨੇ ਦੇ ਗਰੁੱਪਾਂ 'ਚ ਮੈਂ ਕਦੇ ਨੰਬਰ ਨਾ ਕਿਸੇ ਕਲਾਕਾਰਾਂ ਦੇ ਪਾਏ ਨੇ ਜਿਹਦੇ ਨਾਲ ਮੇਰੀ ਪ੍ਰੋਬਲਮ ਹੈਗੀ ਹੈ, ਤਾਂ ਹਿੱਕ ਠੋਕ ਕੇ ਕਿਹਾ ਵੀ ਹਾਂ ਉਹ ਤੇਰੇ ਨਾਲ ਦੇਖਣਾ ਦੱਸ ਕਿਵੇਂ ਕਰਨਾ, ਠੀਕ ਹੈ ਨਾ। ਬੜੇ ਹੋ ਗਏ, ਮਾੜੀ ਮੋਟੀ ਅਕਲ ਕਰ ਲਓ, ਸਾਲੇ ਧੌਲੇ ਆ ਗਏ, ਜੁੱਤੀਆਂ ਨਾ ਖਾ ਲਿਓ, ਨਹੀਂ ਇੱਥੇ ਆਪੋ ਆਪਣੀ ਜਿਤਾਵ ਦੇ ਹੱਥ ਹੁੰਦੀ ਹੈ, ਬੰਦੇ ਵਾਂਗੂ ਉਹਦਾ ਕੰਮ ਤੱਕ ਮਤਲਬ ਰੱਖੋ, ਠੀਕ ਹੈ ਨਾ। ਕਿਸੇ ਨੂੰ ਐਵੇਂ ਮਾੜਾ ਚੰਗਾ ਨਾ ਕਹੋ, ਨਾ ਕਹੋ, ਡੈਸ ਇਟ। ਕੋਈ ਫਿਰ ਵੀ ਭਰਮ ਭੁਲੇਖਾ ਹੋਇਆ ਜਦੋਂ ਮਰਜ਼ੀ, ਕੋਈ ਰੌਲੇ ਵਾਲੀ ਗੱਲ।